ਕਿਉਂਕਿ ਕੋਈ ਸਮਾਂ ਸੀ ਕਿ ਡੇਅਰੀ ਦਾ ਕਿੱਤਾ ਧੰਦਾ ਜਿਹੜਾ ਸੀ ਸਾਡੇ ਲਈ ਰਵਾਇਤੀ ਸੀ। ਦੋ ਚਾਰ ਪਸ਼ੂ ਰੱਖਦੇ ਸੀ ਅਸੀਂ, ਆਪਣੀਆਂ ਲੋੜਾਂ ਪੂਰੀਆਂ ਕਰਦੇ ਸੀ, ਜੇ ਥੋੜਾ ਮੋਟਾ ਦੁੱਧ ਵੱਧਦਾ ਸੀ ਜਾਂ ਗੁਆਂਢੀਆਂ ਨੂੰ ਦੇਂਦੇ ਸੀ ਜਾਂ ਦੋਧੀ ਨੂੰ ਪਾਉਂਦੇ ਸੀ। ਪਰ ਹੁਣ ਕਿਉਂਕਿ ਖੇਤੀਬਾੜੀ ਦਾ ਧੰਦਾ ਜਿਹੜਾ ਹੈ ਉਹਨੂੰ ਅਸੀਂ ਸਹਾਇਕ ਬਣਾ ਕੇ ਇਹਨੂੰ ਮੁੱਖ ਧੰਦੇ 'ਚ ਸ਼ਾਮਲ ਕਰ ਚੁੱਕੇ ਹਾਂ ਅਤੇ ਬੜੇ ਸਿਰਮੌਰ ਧੰਦਾ ਹੈ ਪੰਜਾਬ ਦੇ ਵਿੱਚ ਅਗਰ ਦੇਖਿਆ ਜਾਵੇ। ਅਤੇ ਇਹਦੇ 'ਚ ਸਭ ਤੋਂ ਵੱਡੀ ਚੀਜ਼ ਹੈ ਜੇ ਸਾਡਾ ਪਸ਼ੂ ਜਿਹੜਾ ਹੈ ਅਸੀਂ ਉਹਨੂੰ ਧੰਨ ਕਹਿੰਦੇ ਹਾਂ ਹੁਣ, ਪਸ਼ੂ ਧੰਨ, ਅਤੇ ਚੰਗਾ ਪਸ਼ੂ ਹੋਊ ਅਤੇ ਕਿੱਤਾ ਸਾਡਾ ਚੰਗਾ ਹੋਊ। ਸੋ ਅੱਜ ਚੰਗੇ ਪਸ਼ੂ ਦੀ ਚੋਣ ਨੂੰ ਲੈ ਕੇ ਹੀ ਆਪਾਂ ਤੁਹਾਡੇ ਬਾਬਤ ਜਿਹੜੀਆਂ ਇਹਦੇ ਵਿਸ਼ੇ ਦੇ ਬਾਬਤ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ। ਪਹਿਲੀ ਗੱਲ ਡਾਕਟਰ ਸਾਹਿਬਾਂ ਡਾਕਟਰ ਸਿਮਰਜੀਤ ਕੌਰ ਜੀ ਇਹੀ ਜਾਣਨਾ ਚਾਹਾਂਗੇ ਕਿ ਡੇਅਰੀ ਕਿੱਤੇ ਦੀ ਸਫਲਤਾ ਔਰ ਅਸਫਲਤਾ ਦੋ ਹੀ ਚੀਜ਼ਾਂ ਹੈ। ਕਈ ਕਹਿੰਦੇ ਆ ਜੀ ਸਾਨੂੰ ਸਫਲਤਾ ਮਿਲੀ ਹੈ, ਕਾਮਯਾਬ ਆ, ਕਈ ਕਹਿੰਦੇ ਆ ਕਿ ਸਾਡੇ 'ਚ ਹੈ ਕੁਛ ਨਹੀਂ, ਸਾਨੂੰ ਬਚਿਆ ਕੁਛ ਨਹੀਂ। ਕੀ ਚੰਗੇ ਪਸ਼ੂ ਦਾ ਡੇਅਰੀ ਦੇ ਕਿੱਤੇ ਦੇ ਵਿੱਚ ਕੀ ਮਹੱਤਵ ਹੈ ਜਾਂ ਚੰਗੇ ਪਸ਼ੂ ਦੀ ਚੋਣ ਦਾ ਕੀ ਮਹੱਤਵ ਹੈ? ਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਚੰਗਾ ਪਸ਼ੂ ਰੱਖ ਕੇ ਕੀ ਫਾਇਦੇ ਲੈ ਸਕਦੇ ਹਾਂ ਤੇ ਕਿਸ ਤਰ੍ਹਾਂ ਕੀ ਉਹਦੇ ਗੁਣ ਹੋਣੇ ਚਾਹੀਦੇ ਨੇ। ਇੱਕ ਤਾਂ ਜੀ, ਜਦੋਂ ਕਿਸਾਨ ਵੀਰ ਮੌਜੂਦਾ ਡੇਅਰੀ ਫਾਰਮ ਤੋਂ ਇਸ ਨੂੰ ਕਿੱਤੇ ਦੇ ਤੌਰ ਤੇ ਅਪਣਾਉਣਾ ਚਾਹੁੰਦਾ ਹੈ ਤੇ ਉਹਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿ ਜਿਹੜਾ ਉਹਦਾ ਮੁੱਢਲਾ ਖਰਚਾ ਜਾਂ ਉਹਦੀ ਰੱਖ ਰਖਾਵ ਸੰਭਾਲ ਦਾ ਖਰਚਾ ਉਹ ਘੱਟ ਤੋਂ ਘੱਟ ਹੋ ਸਕੇ ਜੀ। ਤੇ ਇਹਦੇ ਵਿੱਚ ਜਦੋਂ ਅਸੀਂ ਚੰਗਾ ਪਸ਼ੂ ਰੱਖਦੇ ਹਾਂ ਉਹਦੇ ਬਹੁਤ ਹੀ ਫਾਇਦੇ ਹਨ। ਇੱਕ ਤਾਂ ਜਦੋਂ ਉਹ ਵਪਾਰਕ ਤੌਰ ਤੇ ਉਹਨੂੰ ਵਰਤੇਗਾ, ਵੇਚ ਵਟਾਂਦਰਾ ਕਰੇਗਾ, ਉਹਦੇ ਵਿੱਚ ਜਦੋਂ ਚੰਗੀ ਨਸਲ ਦਾ ਜਾਨਵਰ ਹੋਏਗਾ ਤਾਂ ਉਹਦਾ ਆਪਣੇ ਆਪ ਜਿਹੜਾ ਭਾਵ ਮਿਲਦਾ ਹੈ ਉਹਨੂੰ ਕੀਮਤ ਮਿਲਦੀ ਹੈ, ਉਹ ਬਹੁਤ ਜ਼ਿਆਦਾ ਮਿਲਦੀ ਹੈ। ਦੂਸਰੀ ਗੱਲ, ਜਦੋਂ ਉਹ ਕਿਸੇ ਵੀ ਪਸ਼ੂ ਪਾਲਣ ਮੇਲਿਆਂ ਦੇ ਵਿੱਚ ਸ਼ੋਅ ਦੇ ਵਿੱਚ ਲੈ ਕੇ ਜਾਂਦਾ ਹੈ ਤੇ ਉਹਦੇ ਵਿੱਚ ਉਹਨੂੰ ਬਹੁਤ ਵਧੀਆ ਇਨਾਮ ਮਿਲਦੇ ਆ। ਅਗਰ ਜਾਨਵਰ ਜਿਹੜਾ ਹੈ ਚੰਗੀ ਨਸਲ ਦਾ ਹੋਏਗਾ ਤਾਂ ਉਹਨੂੰ ਬਹੁਤ ਵਧੀਆ ਪ੍ਰਾਈਜ਼ ਮਿਲਦੇ ਆ ਤੇ ਉਹਨੂੰ ਦੇਖ ਕੇ ਬਾਕੀ ਫਾਰਮਰ ਕਿਸਾਨ ਵੀਰ ਵੀ ਮੋਟੀਵੇਟ ਹੁੰਦੇ ਆ, ਉਤਸ਼ਾਹਿਤ ਹੁੰਦੇ ਆ। ਇਹਦੇ ਨਾਲ ਉਹਦਾ ਆਪਣਾ ਨਾਮ ਸ਼ਾਨੋ ਸ਼ੋਹਰਤ ਵੀ ਵੱਧਦੀ ਹੈ ਜੀ। ਤੇ ਇਹ ਤਾਂ ਦੇਖੋ ਗੱਲ ਇਹ ਵੀ, ਹੁਣ ਆਪਾਂ ਇਹ ਤਾਂ ਚੰਗੇ ਪਸ਼ੂ ਦੀ ਮਹੱਤਵ ਦੀ ਤੁਸੀਂ ਗੱਲ ਦੱਸੀ ਹੈ, ਹੁਣ ਜੇ ਦੂਜੇ ਲਫ਼ਜ਼ਾਂ ਦੇ ਵਿੱਚ ਜਾਣਨਾ ਹੋਵੇ ਕਿ ਚੰਗਾ ਪਸ਼ੂ, ਆਪਾਂ ਕਿਸ ਪਸ਼ੂ ਨੂੰ ਚੰਗਾ ਪਸ਼ੂ, ਪਸ਼ੂ ਤਾਂ ਸਾਰੇ ਪਸ਼ੂ ਨੇ ਤੇ ਉਹਨਾਂ 'ਚ ਚੰਗਾ ਮਾੜਾ ਜਿਹੜਾ ਹੈ ਆਪਾਂ ਦੇਖਣਾ ਹੈ, ਤੇ ਆਪਾਂ ਜੇ ਚੰਗੇ ਪਸ਼ੂ ਨੂੰ ਜੇ ਆਪਾਂ ਮੰਨਣਾ ਹੋਵੇ ਤੇ ਕੀ ਉਹਦੇ 'ਚ ਗੁਣਾਤਮਕ ਸ਼ੈਲੀ ਉਹਦੀ ਕੀ ਹੈ, ਕਿਹੜੇ ਪਸ਼ੂ ਨੂੰ ਆਪਾਂ ਚੰਗਾ ਪਸ਼ੂ ਮੰਨਦੇ ਆ? ਪਸ਼ੂ ਜਿਸ ਤਰ੍ਹਾਂ ਤੁਸੀਂ ਕਿਹਾ ਜੀ ਸਾਰੇ ਚੰਗੇ ਹੁੰਦੇ ਆ, ਪਰ ਅਸੀਂ ਕਿਸ ਮੰਤਵ ਦੇ ਨਾਲ ਰੱਖ ਰਹੇ ਹਾਂ? ਜਦੋਂ ਅਸੀਂ ਉਹਨੂੰ ਕਿੱਤੇ ਦੇ ਤੌਰ ਤੇ ਅਪਣਾ ਰਹੇ ਹਾਂ ਤਾਂ ਸਾਨੂੰ ਜਿਹੜੇ ਜਾਨਵਰ ਰੱਖਣੇ ਆ ਸਾਨੂੰ ਉਹ ਬਹੁਤ ਵਧੀਆ ਜ਼ਿਆਦਾ ਦੁੱਧ ਦੀ ਪੈਦਾ ਕਰਨ ਵਾਲੇ। ਇਹ ਨਾ ਹੋਵੇ ਕਿ ਅਸੀਂ ਸਿਰਫ ਘਰ ਦੇ ਵਾਸਤੇ ਨਹੀਂ ਇੱਥੇ ਵਰਤ ਰਹੇ, 2-4 ਕਿਲੋ ਵਾਲੇ ਨਹੀਂ ਚਾਹੀਦੇ ਸਾਨੂੰ, ਜਿੰਨਾ ਮੈਕਸੀਮਮ ਪ੍ਰੋਡਕਸ਼ਨ ਵੱਧ ਤੋਂ ਵੱਧ ਦੁੱਧ ਦੀ ਪੈਦਾ ਹੋਣ ਵਾਲੇ ਜਾਨਵਰ ਸਾਨੂੰ ਉਹ ਰੱਖਣੇ ਚਾਹੀਦੇ ਨੇ ਜੀ। ਉਹਦੇ ਵਿੱਚ ਜਦੋਂ ਅਸੀਂ ਜਾਨਵਰ ਨੂੰ ਸਿਲੈਕਟ ਕਰਦੇ ਹਾਂ ਅਸੀਂ ਦੇਖਦੇ ਹਾਂ ਕਿ ਉਹ ਕਿੰਨਾ ਅਲਰਟ ਹੈਗਾ। ਜਦੋਂ ਅਸੀਂ ਖੜੇ ਹੋਏ ਜਾਨਵਰ ਨੂੰ ਦੇਖਦੇ ਹਾਂ ਉਹਦੀ ਚਮੜੀ ਤੋਂ ਪਤਾ ਚੱਲਦਾ, ਸਾਨੂੰ ਦੂਰੋਂ ਪਤਾ ਚੱਲ ਜਾਂਦਾ ਕਿ ਇਹਦੀ ਜਿਹੜੀ ਚਮੜੀ ਹੈ ਬਹੁਤ ਚਮਕਦਾਰ ਹੈ, ਉਹਦੇ ਵਾਲ ਚਮਕਦਾਰ ਹੈ, ਅੱਖਾਂ ਨੇ ਚਮਕਦਾਰ ਨੇ। ਫਿਰ ਜਿੰਨਾ ਉਹਦਾ ਇੱਕ ਆਪਟੀਮਮ ਵੇਟ ਹੁੰਦਾ, ਭਾਰ ਹੁੰਦਾ ਜਾਨਵਰ ਦਾ, ਕੀ ਉਹ ਹੈਗਾ, ਉਹਦਾ ਜਿਹੜਾ ਮੱਥਾ ਹੈ ਉਸ ਨਸਲ ਦੇ ਵਿੱਚ ਆ ਰਿਹਾ ਹੈ, ਗਰਦਨ ਜਿਹੜੀ ਹੈ ਪਤਲੀ ਹੈ। ਜਿਹੜੇ ਚੰਗੇ ਦੁੱਧ ਦੇਣ ਵਾਲੇ ਜਾਨਵਰ ਨੇ ਜੀ ਉਹਨਾਂ ਦੀ ਚਮੜੀ ਪਤਲੀ ਹੁੰਦੀ ਹੈ, ਉਹਦੀਆਂ ਲੱਤਾਂ ਜਿਹੜੀਆਂ ਨੇ ਬਹੁਤ ਸਟਰੋਂਗ ਚਾਹੀਦੀਆਂ ਤਾਂ ਕਿ ਉਹਦਾ ਜਾਨਵਰ ਦਾ ਭਾਰ ਜਿਹੜਾ ਹੈਗਾ ਉਹ ਉਹਨੂੰ ਸਹਿ ਸਕੇ। ਹਾਂਜੀ, ਉਹਦੇ ਜਿਹੜੇ ਖੁਰ ਨੇ ਉਹ ਵੀ ਬਹੁਤ ਕੰਪੈਕਟ ਹੋਣੇ ਚਾਹੀਦੇ ਆ, ਜੋ ਉਹਨਾਂ ਦੇ ਖੁਰਾਂ ਦੇ ਵਿੱਚ ਜ਼ਿਆਦਾ ਜਗ੍ਹਾ ਨਹੀਂ ਹੋਣੀ ਚਾਹੀਦੀ। ਜੇ ਗੱਲ ਅਸੀਂ ਹਵਾਨੇ ਦੀ ਕਰੀਏ ਤਾਂ ਵੈਲ ਡਿਵੈਲਪ ਬਹੁਤ ਚੰਗੀ ਤਰ੍ਹਾਂ ਜਿਹੜਾ ਬਣਿਆ ਹੋਇਆ ਲੇਵਾ ਹੈ ਉਹ ਹੋਣਾ ਚਾਹੀਦਾ, ਉਹਦੀਆਂ ਜਿਹੜੀਆਂ ਅਟੈਚਮੈਂਟਸ ਨੇ ਪਿੱਛੇ ਤੋਂ ਲੈ ਕੇ ਸੂਹ ਤੋਂ ਲੈ ਕੇ ਉਹਦੇ ਪੇਟ ਦੇ ਨਾਲ ਚੰਗੀ ਤਰ੍ਹਾਂ ਲੱਗੀਆਂ ਹੋਣੀਆਂ ਚਾਹੀਦੀਆਂ। ਮਿਲਕ ਵੇਨਸ ਨੇ ਉਹ ਪ੍ਰੋਮੀਨੈਂਟ ਹੋਣ, ਚੰਗੀ ਤਰ੍ਹਾਂ ਦਿਖਦੀਆਂ ਹੋਣ। ਫਿਰ ਥਣਾਂ ਦੀ ਗੱਲ ਕਰੀਏ, ਥਣ ਜਿਹੜੇ ਹੈਗੇ ਆ ਚਾਰੋ ਥਣ ਬਿਲਕੁਲ ਸਿੱਧੇ ਸਿਲੈਂਡਰੀਕਲ ਥੱਲੇ ਜ਼ਮੀਨ ਵੱਲ ਨੂੰ ਦਿਖਣੇ ਚਾਹੀਦੇ ਆ, ਜੇ ਆਸੇ ਪਾਸੇ ਮੁੜੇ ਹੋਏ ਆ ਇੱਕੋ ਜਿਹੇ ਹੋਣੇ ਚਾਹੀਦੇ ਆ। ਤੇ ਉਸ ਦੇ ਨਾਲ ਉਹਦੇ ਵਿੱਚ ਕੋਈ ਚੈੱਕ ਕਰਕੇ ਦੇਖਣਾ ਚਾਹੀਦਾ, ਕੋਈ ਗੱਠ ਵਗੈਰਾ ਨਹੀਂ ਹੋਣੀ ਚਾਹੀਦੀ। ਤੇ ਇਸ ਤਰ੍ਹਾਂ ਕਰਨ ਦੇ ਨਾਲ ਅਸੀਂ ਆਪਣਾ ਪੂੰਛ ਦਾ ਲੰਬੀ ਹੋਣੀ ਚਾਹੀਦੀ ਹੈ ਜਾਨਵਰ, ਆਮ ਤੌਰ ਤੇ ਜਿਹੜਾ ਸੋਹਣਾ ਲੱਗਦਾ ਜਾਨਵਰ, ਜਿਹੜੇ ਸਿੰਘ ਹੈ ਉਹ ਹਰੇਕ ਨਸਲ ਦੇ ਆਪਣੇ ਆਪਣੇ ਸ਼ੇਪ ਹੁੰਦੀ ਹੈ, ਉਹ ਹੋਣੇ ਚਾਹੀਦੇ ਆ ਜੀ। ਤੇ ਦੂਜੀ ਚੀਜ਼ ਹੈ, ਜਦੋਂ ਅਸੀਂ ਜਾਨਵਰ ਨੂੰ ਦੇਖਦੇ ਹਾਂ ਜਾਂ ਖਰੀਦਦੇ ਹਾਂ ਤਾਂ ਉਹਦੇ ਵਿੱਚ ਕੋਈ ਚਿੱਚੜ ਵਗੈਰਾ ਨਹੀਂ ਲੱਗੇ ਹੋਣੇ ਚਾਹੀਦੇ। ਇੱਕ ਡਾਕਟਰ ਸਿਮਰਜੀਤ ਕੌਰ ਜੀ ਇੱਥੋਂ ਥੋੜਾ ਜਿਹਾ ਆਪਾਂ ਸਪਸ਼ਟ ਕਰ ਲਈਏ, ਕਿਉਂਕਿ ਕਿੱਤਾ ਜਿਹੜਾ ਦੋ ਤਰ੍ਹਾਂ ਨਾਲ ਕੀਤਾ ਜਾਂਦਾ ਹੈ,
ਕਈ ਕਹਿੰਦੇ ਹੁੰਦੇ ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਸੁਆਦੀ, ਕਈਆਂ ਨੂੰ ਗਾਵਾਂ ਫਿੱਟ ਬੈਠਦੀਆਂ ਨੇ, ਕਈਆਂ ਨੂੰ ਮੱਝਾਂ ਫਿੱਟ ਬੈਠਦੀਆਂ ਨੇ। ਹੁਣ ਆਪਾਂ ਜੇ ਦੋਨਾਂ ਨੂੰ ਥੋੜਾ ਜਿਹਾ ਵੱਖਰਤਾ ਕਰਕੇ ਦੇਖਣਾ ਹੋਵੇ ਕਿ ਗਾਵਾਂ ਦੇ ਵਿੱਚ ਕੀ ਜ਼ਿਆਦਾ ਪਛਾਣ ਆਪਾਂ ਨੇ ਰੱਖਣੀ ਤੇ ਮੱਝਾਂ ਦੇ ਵਿੱਚ ਕੀ ਪਛਾਣ ਰੱਖਣੀ, ਕਿਉਂਕਿ ਦੋਨਾਂ ਦਾ ਹੀ ਜਿਹੜਾ ਹੈ ਅਲੱਗ ਅਲੱਗ ਵਿਸ਼ਾ ਵਸਤੂ ਹੈ ਜੀ। ਜਦੋਂ ਅਸੀਂ ਗੱਲ ਕਈ ਵਾਰੀ ਸਾਡੇ ਕੋਲ ਕਿਸਾਨ ਵੀਰ ਆ ਕੇ ਪੁੱਛਦੇ ਆ ਜੀ, ਸਭ ਤੋਂ ਵੱਡਾ ਸਵਾਲ ਹੁੰਦਾ ਕਿ ਮੈਂ ਮੱਝਾਂ ਰੱਖਾਂ ਜਾਂ ਗਾਵਾਂ ਰੱਖਾਂ, ਇਹ ਬਹੁਤ ਵਾਰੀ ਪੁੱਛਿਆ ਜਾਂਦਾ। ਅਸੀਂ ਕਹਿੰਦੇ ਆ ਜੀ, ਜੇਕਰ ਤਾਂ ਪਿੰਡਾਂ ਦੇ ਵਿੱਚ ਰਹਿ ਰਹੇ ਆ ਫਾਰਮਰ ਕਿ ਦੁੱਧ ਦੀ ਜਿਹੜੀ ਹੈ ਡਿਮਾਂਡ ਹੈਗੀ ਹੈ, ਡਿਮਾਂਡ ਤੇ ਨਿਰਭਰ ਕਰਦਾ ਹੈ, ਜੇ ਮੱਝਾਂ ਦੇ ਦੁੱਧ ਦੀ ਹੀ ਹੈ ਤਾਂ ਉਹ ਮੱਝਾਂ ਰੱਖ ਸਕਦੀ। ਅਗਰ ਅਸੀਂ ਜਿਹੜੇ ਪੈਰੀ ਅਰਬਨ ਏਰੀਆ ਜਾਂ ਸ਼ਹਿਰਾਂ ਦੇ ਨੇੜੇ ਆ ਤਾਂ ਘੱਟ ਫੈਟ ਵਾਲਾ ਦੁੱਧ ਪਸੰਦ ਕੀਤਾ ਜਾਂਦਾ ਤਾਂ ਗਾਵਾਂ ਰੱਖਣੀਆਂ, ਪਰ ਫਿਰ ਵੀ ਅਸੀਂ ਇਹਦੇ ਨਾਲ ਨਾਲ ਇਹ ਸੁਝਾਅ ਦਿੰਦੇ ਹਾਂ ਕਿ ਦੋਨੇ ਹੀ ਰੱਖਣੇ ਚਾਹੀਦੇ ਆ ਤਾਂ ਕਿ ਜਿਹੜਾ ਅੱਧੋ ਅੱਧ ਦੁੱਧ ਹੈ ਗਾਵਾਂ ਤੋਂ ਆਵੇ ਮੱਝਾਂ ਤੋਂ ਆਵੇ ਤਾਂ ਕਿ ਫਾਰਮਰ ਨੂੰ ਜ਼ਿਆਦਾ ਮੁਨਾਫਾ ਹੋ ਸਕਦਾ ਹੈ, ਕਿਉਂਕਿ ਜਿਹੜੀ ਫੈਟ ਹੈ ਉਹ ਆਸਪਾਸ 4.5-5 ਦੇ ਵਿੱਚ ਆ ਜਾਂਦੀ ਹੈ ਜੀ ਜਦੋਂ ਉਹਨਾਂ ਨੂੰ ਮਿਕਸ ਕਰਦੇ ਆ। ਇਸ ਕਰਕੇ ਜੇ ਜ਼ਿਆਦਾ ਮੁਨਾਫਾ ਫਾਰਮਰ ਨੇ ਲੈਣਾ ਤੇ ਗਾਵਾਂ ਤੇ ਮੱਝਾਂ ਦੋਨੋਂ ਹੀ ਰੱਖਣੀਆਂ ਚਾਹੀਦੀਆਂ, ਨਾਲ ਦੋਗਲੀਆਂ ਗਾਵਾਂ ਵੀ ਰੱਖ ਸਕਦੇ ਆ ਤੇ ਮੱਝਾਂ ਵੀ ਪਾਲ ਸਕਦੇ। ਅੱਛਾ, ਜਦੋਂ ਆਪਾਂ ਮੱਝਾਂ ਤੇ ਗਾਵਾਂ ਦੀ ਗੱਲ ਕਰਦੇ ਆ, ਦੋਨਾਂ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਤੁਸੀਂ ਜ਼ਿਕਰ ਕੀਤਾ ਹੈ ਮੋਟੀਆਂ ਚੀਜ਼ਾਂ ਹੈ ਕਿ ਦੋਨਾਂ ਦੇ ਵਿੱਚ ਪਛਾਣ ਚਿੰਨ ਇੱਕੋ ਜਿਹੇ ਨੇ ਕਿ ਜਾਂ ਮੱਝਾਂ ਤੇ ਗਾਵਾਂ ਦੇ ਵਿੱਚ ਥੋੜਾ ਜਿਹਾ ਫਰਕ ਹੈ? ਥੋੜਾ ਜਿਹਾ ਫਰਕ ਇਹ ਹੈ ਜੀ, ਹੁਣ ਜੇ ਮੱਝ ਮੂਹਰਾ ਮੱਝ ਦੀ ਆਪਾਂ ਗੱਲ ਕਰੀਏ ਤਾਂ ਉਹਦਾ ਰੰਗ ਕਾਲਾ ਹੋਏਗਾ, ਠੀਕ ਹੈ, ਉਹਦੇ ਸਿੰਘ ਕੁੰਡੇ ਹੋਣਗੇ, ਚਮੜੀ ਪਤਲੀ ਹੋਏਗੀ, ਗਰਦ ਲੰਬੀ ਹੋਏਗੀ, ਨੀਲੀ ਰਾਵੀ ਦੇ ਵਿੱਚ 5 ਜਿਹੜੇ ਹੈਗੇ ਆਪਣੇ ਇਹ ਸਪੋਟ ਆ ਜਾਂਦੇ ਆ ਜੀ, ਮੱਥਾ ਚਿੱਟਾ ਹੋਏਗਾ, ਅੱਖਾਂ ਜਿਹੜੀਆਂ 5 ਕਲਿਆਣੀ, ਇਸੇ ਕਰਕੇ ਨੀਲੀ ਰਾਵੀ ਨੂੰ 5 ਕਲਿਆਣੀ ਕਿਹਾ ਜਾਂਦਾ ਹੈ। ਤੇ ਜੇ ਸਾਹੀਵਾਲ ਆਪਣੀ ਲੋਕਲ ਰੱਖਣੀਆਂ ਨੇ ਉਹਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਬੰਨ ਹੁੰਦਾ, ਉਹਦੇ ਵਿੱਚ ਜਿਹੜੀ ਸਕਿਨ ਹੈ ਉਹ ਬਹੁਤ ਲੂਜ਼ ਹੁੰਦੀ ਹੈ, ਢਿੱਲੀ ਚਮੜੀ ਵਾਲੀ ਹੁੰਦੀ ਹੈ ਜੀ। ਇਸ ਕਰਕੇ ਜੇ ਆਪਾਂ ਦੋਗਲੀਆਂ ਗਾਵਾਂ ਦੀ ਗੱਲ ਕਰੀਏ, ਜਿਹੜੀ ਟੋਪ ਲਾਈਨ ਹੈ ਉਹਦੇ ਵਿੱਚ ਬਿਲਕੁਲ ਸਟ੍ਰੇਟ ਹੁੰਦੀ ਹੈ ਜੀ, ਤੇ ਇਸ ਤਰ੍ਹਾਂ ਕਰਨ ਦੇ ਨਾਲ ਦੇਖਣ ਤੋਂ ਸਾਨੂੰ ਪਤਾ ਚੱਲ ਜਾਂਦਾ ਕਿ ਅਸੀਂ ਕਿਹੜੀ ਨਸਲ। ਇੱਕ ਮੈਂ ਕਿਸਾਨ ਵੀਰਾਂ ਨੂੰ ਹੋਰ ਸੁਝਾਅ ਦੇਵਾਂਗੀ ਕਿ ਜਿਹੜੀ ਵੀ ਨਸਲ ਨੂੰ ਰੱਖਣਾ ਚਾਹੁੰਦੇ ਆ, ਜਿਸ ਏਰੀਏ ਦੇ ਵਿੱਚ ਉਹ ਰਹਿੰਦੇ ਆ, ਉਹ ਉੱਥੋਂ ਦੀ ਨੇਟਿਵ ਬਰੀਡ ਹੋਣੀ ਚਾਹੀਦੀ ਹੈ, ਮੂਲ ਬਛਿੰਦੇ ਜਿਹਨੂੰ ਅਸੀਂ ਕਹਿੰਦੇ ਹਾਂ, ਕਿਉਂਕਿ ਉੱਥੋਂ ਦੇ ਵਾਤਾਵਰਣ ਦੇ ਵਿੱਚ ਟਲੀ ਹੋਈ ਅਨੁਕੂਲ ਹੁੰਦੀ ਹੈ ਜੀ। ਬਿਲਕੁਲ, ਜੇ ਤਰਨ ਤਾਰਨ ਵਾਲੇ ਏਰੀਏ ਦੀ ਗੱਲ ਕਰੀਏ, ਉੱਥੇ ਨੀਲੀ ਰਾਵੀ ਜਿਹੜੀ ਹੈ ਵੈਲ ਡਿਵੈਲਪ ਉੱਥੋਂ ਦੀ ਹੈ ਜੀ, ਉੱਥੋਂ ਦੀ ਨੇਟਿਵ ਹੈ। ਤੇ ਜੇ ਆਪਾਂ ਬਾਕੀ ਪੰਜਾਬ ਦੇ ਵਿੱਚ ਆਪਣੀ ਮੂਹਰਾ ਨਸਲ ਵਧੀਆ ਰੱਖੀ ਜਾ ਸਕਦੀ ਹੈ, ਇਸੇ ਤਰ੍ਹਾਂ ਜੇ ਸਾਹੀਵਾਲ ਰੱਖਣੀ ਹੈ, ਫਿਰੋਜ਼ਪੁਰ ਦਾ ਏਰੀਆ, ਫਾਜ਼ਿਲਕਾ ਦਾ ਏਰੀਆ ਹੈ ਜੀ, ਤਾਂ ਕਿ ਅਸੀਂ ਉਹ ਇਹ ਨਾ ਹੋਵੇ। ਕਈ ਵਾਰੀ ਕੀ ਹੁੰਦਾ, ਫਾਰਮਰ ਕਹਿੰਦਾ ਜੀ ਕਿਸੇ ਹੋਰ ਸਟੇਟ ਵਿੱਚ ਜਾ ਕੇ ਕੋਈ ਬਰੀਡ ਦੇਖ ਲੈਂਦੇ ਆ, ਨਸਲ ਦੇਖ ਲਈ, ਉਹਨੂੰ ਵਧੀਆ ਲੱਗਦੀ ਹੈ ਕਿ ਜੀ ਮੈਂ ਇਹ ਰੱਖ ਲਵਾਂ। ਅਸੀਂ ਕਹਿੰਦੇ ਹਾਂ ਜੀ ਜਿੱਥੇ ਅਸੀਂ ਹੈਗੇ ਹਾਂ, ਜਿਹੜੀਆਂ ਉੱਥੋਂ ਦੇ ਵਾਤਾਵਰਣ ਦੇ ਅਨੁਕੂਲ ਢਲੀਆਂ ਹੋਈਆਂ ਨਸਲਾਂ ਨੇ, ਸਾਨੂੰ ਉਹ ਰੱਖਣੀਆਂ ਚਾਹੀਦੀਆਂ ਨੇ। ਹਾਂ, ਇਹ ਤਾਂ ਸਾਡੇ ਵਰਗਾ ਬੰਦਾ ਵੀ ਕਿਤੇ ਬਗਾਨੀ ਥਾਂ ਚੱਲੇ ਜਾਵੇ, ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਇਹ ਤਾਂ ਫੇਰ ਵੀ ਪਸ਼ੂ ਨੇ ਆ ਕੇ ਰਹਿਣਾ ਹੈ ਜੀ, ਦੁੱਧ ਬਾਅਦ ਦੇਣਾ ਹੈ, ਤੇ ਇਹ ਤਾਂ ਬਿਲਕੁਲ ਕਿ ਉਸ ਇਲਾਕੇ ਦੇ ਲਿਹਾਜ਼ ਦੇ ਨਾਲ ਜਿਹੜਾ ਉਹ ਵਾਤਾਵਰਨ ਦੇ ਨਾਲ ਮੇਲ ਖਾਂਦੀ ਹੋਈ ਸਾਨੂੰ ਉਹੀ ਹੀ ਰੱਖਣੀ ਚਾਹੀਦੀ ਹੈ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ ਕਿ ਜਿੱਦਾਂ ਹੁਣ ਸਰਕਾਰ ਵੱਲੋਂ ਵੀ ਹਰ ਪੱਖ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਦੇਸੀ ਨਸਲਾਂ ਨੂੰ ਥੋੜਾ ਜਿਹਾ ਪ੍ਰੋਤਸਾਹਿਤ ਕੀਤਾ ਜਾ ਰਿਹਾ ਹੈ, ਇਹਦੇ ਬਾਰੇ ਕੀ ਤੁਸੀਂ ਕਹਿੰਦੇ ਹੋ? ਕਿਉਂਕਿ ਜੀ ਉਹੀ ਜਿਹੜੀ ਮੈਂ ਗੱਲ ਪਹਿਲਾਂ ਕਹਿ ਚੁੱਕੀ ਹਾਂ ਕਿ ਸਾਡੇ ਵਾਤਾਵਰਨ ਦੇ ਅਨੁਕੂਲ ਢਲ ਚੁੱਕੀਆਂ ਨੇ ਜੀ, ਤੇ ਦੂਸਰੀ ਗੱਲ ਜਿਵੇਂ ਹੁਣ ਸਾਹੀਵਾਲ ਦੀ ਗੱਲ ਕਰੀਏ ਤਾਂ ਇਹ ਸਾਡੇ ਇੱਥੋਂ ਦੇ ਵਾਤਾਵਰਨ ਦੇ ਅਨੁਕੂਲ ਟਲੀ ਹੋਈ ਹੈ। ਇਸ ਨੂੰ ਅਸੀਂ ਕਿਉਂਕਿ ਬਹੁਤ ਸਾਲਾਂ ਤੋਂ ਪਹਿਲਾਂ ਨਹੀਂ ਸੰਭਾਲਿਆ ਗਿਆ, ਜਿਸ ਤਰ੍ਹਾਂ ਬਾਕੀ ਨਸਲਾਂ ਤੋਂ ਅਸੀਂ 30-35 ਸਾਲਾਂ ਤੋਂ ਬਰੀਡਿੰਗ ਪ੍ਰੋਗਰਾਮ ਚੱਲ ਰਹੇ ਆ, ਇਹ ਅਸੀਂ ਕਾਫੀ ਲੇਟ ਸੰਭਾਲਣੀ ਸ਼ੁਰੂ ਕੀਤੀ ਹੈ, ਤੇ ਕੀਤੀ ਹੈ ਤਾਂ ਸਾਨੂੰ ਹੁਣ ਕਰ ਲੈਣੀ ਚਾਹੀਦੀ ਹੈ ਜੀ, ਕਿਉਂਕਿ ਬਾਕੀ ਕੰਟਰੀਜ਼ ਨੇ ਵੀ ਇਹਨੂੰ ਉਸੇ ਤਰ੍ਹਾਂ ਹੀ ਡਿਵੈਲਪ ਕਰ ਚੁੱਕੇ ਆ, ਤਾਂ ਕਿ ਇਸ ਤੋਂ ਵੀ ਅਸੀਂ ਜਿਹੜੇ ਸਾਡੇ ਮਾਰਜੀਨਲ ਫਾਰਮਰ ਮਿਡਲ ਲੈਵਲ ਦੇ ਨੇ ਉਹ ਇਹਦੇ ਤੋਂ, ਕਿਉਂਕਿ ਇਹਦਾ ਰੱਖ ਰਖਾਵ ਦਾ ਖਰਚਾ ਬਹੁਤ ਘੱਟ ਹੈ। ਜੇ ਅਸੀਂ ਦੇਖੀਏ, ਅਸੀਂ ਇੱਕ ਆਪਾਂ ਦੋਗਲੀਆਂ ਨਸਲ ਦੀਆਂ ਗਾਵਾਂ ਰੱਖਦੇ ਹਾਂ, ਇੱਕ ਦੇਸੀ ਨਸਲ ਦੀਆਂ ਗਾਵਾਂ ਦਾ ਖਰਚਾ ਜਿਹੜਾ ਰੱਖ ਰਖਾਵ ਦਾ ਖਰਚਾ ਕਾਫੀ ਘੱਟ ਆਉਂਦਾ ਹੈ, ਤੇ ਇਹ ਹੀਟ ਨੂੰ ਸਹਿ ਸਕਦੀਆਂ, ਇਹਦੇ ਲਈ ਕੋਈ ਪੱਖੇ ਕੂਲਰਸ ਵਗੈਰਾ ਦੀ ਜ਼ਰੂਰਤ ਨਹੀਂ ਹੈਗੀ, ਤੇ ਇਹਨੂੰ ਬਾਕੀ ਟਿਕਸ ਵਗੈਰਾ ਜੋ ਚਿੱਚੜ ਹੈ ਇਹ ਵਗੈਰਾ ਨਹੀਂ ਲੱਗਦੇ ਜੀ, ਬਿਮਾਰੀਆਂ ਇਹਨੂੰ ਬਹੁਤ ਘੱਟ ਲੱਗਦੀਆਂ, ਨਹੀਂ ਲੱਗਦੀਆਂ ਜੀ। ਇਸ ਕਰਕੇ ਅਸੀਂ ਜਿਹੜੇ ਸਾਡੇ ਛੋਟੇ ਫਾਰਮਰਸ ਹੈ ਉਹਨਾਂ ਨੂੰ ਅਸੀਂ ਸੁਝਾਅ ਦਿੰਦੇ ਹਾਂ ਕਿ ਉਹ ਦੇਸੀ ਗਾਵਾਂ ਨੂੰ ਪਾਲ ਸਕਦੇ, ਸਾਹੀਵਾਲ ਨੂੰ ਪਾਲ ਸਕਦੇ। ਅੱਛਾ, ਇਹਦੇ ਕੋਈ ਦੁੱਧ ਦਾ ਵੀ ਹੈ? ਆਮ ਧਾਰਨਾ ਲੋਕਾਂ ਦੇ ਵਿੱਚ ਬਣੀ ਹੋਈ ਹੈ ਕਿ ਜਿਹੜਾ ਦੇਸੀ ਗਾਂ ਦਾ ਦੁੱਧ ਹੈ ਉਹ ਜ਼ਿਆਦਾ ਫਾਇਦੇਮੰਦ ਹੈ ਜਿਹੜਾ ਬਨਸਪਤ ਦੂਜੀਆਂ ਗਾਵਾਂ ਦੇ, ਕੋਈ ਹੈ ਫਰਕ? ਇਹ ਥੋੜਾ ਜਿਹਾ ਜੇ ਅਸੀਂ ਦੇਖਿਆ ਜਾਵੇ ਜੀ ਸਾਇੰਟੀਫਿਕਲੀ ਥੋੜਾ ਅਮਾਈਨੋ ਐਸਿਡ ਦਾ ਇੱਕ ਦਾ ਫਰਕ ਹੈ ਜੀ, ਬਟ ਜਿਹੜਾ ਜੇ ਅਸੀਂ ਕਹੀਏ ਬਿਮਾਰੀਆਂ ਲੱਗਣ ਦੀ ਗੱਲ, ਉਹਦੇ ਵਿੱਚ ਹਲੇ ਇਹ ਵੈਲੀਡੇਸ਼ਨ ਨਹੀਂ ਹੋਈ, ਦੈਟ ਇਜ਼ ਸਟਿਲ ਰਿਕੁਆਇਰਡ। ਹਾਂਜੀ, ਦੁੱਧ ਜਿਹੜਾ ਫੈਟ ਜ਼ਰੂਰ ਜ਼ਿਆਦਾ ਹੈ, ਇਹਦੀ ਇੱਕ ਅਮਾਈਨੋ ਐਸਿਡ ਦਾ ਵੀ ਫਰਕ ਹੈ, ਏ ਟੂ ਜੀਨ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਦੇਸੀ ਗਾਵਾਂ ਦੇ ਵਿੱਚ ਏ ਟੂ ਜੀਨ ਆ ਜਾਂਦਾ।
ਹੁੰਦਾ ਤੇ ਇਹਦੇ ਨਾਲ ਕੀ ਹੈ ਕਿ ਇਹਦੇ ਵਿੱਚ ਇੱਕ ਅਮੀਨੋ ਐਸਿਡ ਦਾ ਫਰਕ ਹੈ ਬਟ ਜੇ ਅਸੀਂ ਬਿਮਾਰੀਆਂ ਦੀ ਗੱਲ ਕਰੀਏ ਉਹਦੇ ਲਈ ਅਸੀਂ ਥੋੜੀ ਹਲੇ ਵੈਲੀਡੇਸ਼ਨ ਚਾਹੀਦੀ ਹੈ ਕਿ ਕੀ ਦੂਜੀਆਂ ਗਾਵਾਂ ਦੇ ਦੁੱਧ ਨਾਲ ਕੋਈ ਬਿਮਾਰੀ ਹੈ ਜਾਂ ਨਹੀਂ ਹੈ। ਅੱਛਾ ਡਾਕਟਰ ਸਾਹਿਬ, ਇਹ ਤਾਂ ਦੇਖੋ ਤੁਸੀਂ ਵੱਖ ਵੱਖ ਪੱਖਾਂ ਤੋਂ ਜਿਹੜਾ ਹੈ ਮੱਝਾਂ ਦੀ ਵੀ ਗੱਲ ਕਰ ਲਈ ਹੈ, ਗਾਵਾਂ ਦੀ ਵੀ ਗੱਲ ਕਰ ਲਈ ਹੈ ਕਿ ਇੱਕ ਚੰਗਾ ਪਸ਼ੂ ਜਾਂ ਇੱਕ ਚੰਗੀ ਜਿਹੜੀ ਮੈਂ ਹੈ ਜਾਂ ਗਾਂ ਹੈ ਉਹਦੀ ਕੀ ਪਛਾਣ ਹੈ। ਕਿਉਂਕਿ ਆਪਾਂ ਦੇਖੋ ਅੱਜ ਜੇ ਆਪਾਂ ਕੋਈ ਪਸ਼ੂ ਰੱਖਣਾ ਹੈ ਤੇ ਅਸੀਂ ਉਹ ਤੋਂ ਵਪਾਰਕ ਦ੍ਰਿਸ਼ਟੀ ਨਾਲ ਹੀ ਰੱਖਣਾ, ਅਸੀਂ ਉਹ ਦੁੱਧ ਲੈਣਾ ਹੈ ਤੇ ਇਸ ਕਰਕੇ ਇੱਕ ਤਾਂ ਅਹਿਮ ਗੱਲ ਇਹੀ ਆ ਜਾਂਦੀ ਹੈ ਕਿ ਉਹ ਉੱਥੇ ਦੇ ਵਾਤਾਵਰਨ ਦੇ ਲਿਹਾਜ਼ ਨੂੰ ਹੋਵੇ, ਦੂਜਾ ਇਹ ਹੈ ਕਿ ਉਹਦੇ ਰੱਖ ਰਖਾਵ ਦੇ ਉੱਤੇ ਇੰਨਾ ਖਰਚਾ ਨਾ ਆ ਜਾਏ ਕਿ ਸਾਡਾ ਜਿਹੜਾ ਹੈ ਮੁਨਾਫੇ ਦੇ ਉੱਤੇ ਮਾੜਾ ਅਸਰ ਪਵੇ। ਇਹ ਚੀਜ਼ਾਂ ਸਾਨੂੰ ਦੋ ਤਿੰਨ ਚੀਜ਼ਾਂ ਧਿਆਨ ਚ ਰੱਖਣੀਆਂ। ਹੁਣ ਜਦੋਂ ਆਪਾਂ ਨਸਲ ਦੀ ਗੱਲ ਕਰਦੇ ਹਾਂ ਕਿਉਂਕਿ ਡੇਅਰੀ ਕਿੱਤੇ ਦੇ ਵਿੱਚ ਨਸਲ ਜਿਹੜਾ ਆਧਾਰ ਹੈ ਜੀ, ਇਸ ਕਿੱਤੇ ਦੀ ਸਫਲਤਾ ਅਸਫਲਤਾ ਜੀ, ਕਿਉਂਕਿ ਨਸਲ ਜਿਹੜੀ ਹੈ ਪਸ਼ੂ ਦੀ ਉਹ ਜਨਮ ਤੇ ਨਿਰਧਾਰਿਤ ਹੋ ਜਾਂਦੀ ਹੈ, ਇਸ ਤੋਂ ਬਾਅਦ ਪਸ਼ੂ ਦੀ ਨਸਲ ਨੂੰ ਚੇਂਜ ਨਹੀਂ ਕੀਤਾ ਜਾ ਸਕਦਾ ਤੇ ਇਸ ਕਰਕੇ ਜੇ ਅਗਰ ਉਹਦੀ ਦੁੱਧ ਦੇਣ ਦੀ ਕਪੈਸਿਟੀ ਨਹੀਂ ਹੈਗੀ, ਉਹਦਾ ਪੋਟੈਂਸ਼ੀਅਲ ਨਹੀਂ ਹੈ ਜੀ, ਫਿਰ ਅਸੀਂ ਜੋ ਮਰਜ਼ੀ ਖਿਲਾਈ ਪਿਲਾਈ ਜਾਈਏ ਤਾਂ ਉਹਨੂੰ ਵੱਧ ਲਿਆ ਨਹੀਂ ਜਾ ਸਕਦਾ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਜਿਹੜਾ ਵੀ ਸੀਮਨ ਯੂਜ ਕਰਨਾ ਹੈ ਜੇ ਅਸੀਂ ਨਸਲ ਆਪਣੀ ਖੁਦ ਡਿਵੈਲਪ ਕਰਨੀ ਹੈ, ਖੁਦ ਬਣਾਉਣੀ ਹੈ, ਆਪਣੇ ਘਰ ਤੋਂ ਤਿਆਰ ਕਰਨੀ ਹੈ, ਤਾਂ ਸਾਨੂੰ ਬਹੁਤ ਚੰਗੇ ਜਿਹੜੇ ਬੁਲਸ ਹੈਗੇ ਆ ਸਾਂ ਜਾਂ ਝੋਟਿਆਂ ਦਾ ਟੀਕੇ ਲਗਾਉਣੇ ਚਾਹੀਦੇ ਆ। ਤਾਂ ਕਿ ਮੈਂ ਇਹੀ ਡਾਕਟਰ ਸਾਹਿਬ ਪੁੱਛਣਾ ਚਾਹੁੰਦਾ ਸੀ ਵੀ ਜੇ ਆਪਾਂ, ਕਿਉਂਕਿ ਦੇਖੋ ਬਾਹਰੋਂ ਖਰੀਦ ਫਰੋਖ ਦੀ ਗੱਲ ਵੀ ਆਪਾਂ ਕਰਾਂਗੇ, ਪਰ ਜੇ ਆਪਾਂ ਘਰ ਚ ਹੀ ਇੱਕ ਚੰਗਾ ਪਸ਼ੂ, ਇੱਕ ਚੰਗਾ ਲਵੇਰਾ, ਇੱਕ ਚੰਗਾ ਜਿਹੜਾ ਹੈ ਤਿਆਰ ਕਰਨਾ ਹੈ ਪਸ਼ੂ, ਤੇ ਉਹਦੇ ਲਈ ਸਾਨੂੰ ਮੁੱਢਲੇ ਤੋਂ ਲੈ ਕੇ ਉਹਦੇ ਸੂਏ ਤੱਕ ਜਾਂ ਦੁੱਧ ਦੇਣ ਤੱਕ ਕੀ ਖਾਸ ਗੱਲਾਂ ਜਿਹੜੀਆਂ ਧਿਆਨ ਚ ਰੱਖਣੀਆਂ? ਜਦੋਂ ਅਸੀਂ ਆਪਣੇ ਘਰ ਤੋਂ ਤਿਆਰ ਕਰਨਾ ਹੈ, ਸਭ ਤੋਂ ਪਹਿਲਾਂ ਜਿਹੜੀਆਂ ਅਸੀਂ ਗਾਵਾਂ ਮੱਝਾਂ ਤੋਂ ਅਸੀਂ ਬੱਚੇ ਲੈਣੇ ਆ, ਉਹਨਾਂ ਨੂੰ ਅਸੀਂ ਦੇਖੀਏ ਕਿ ਉਹ ਵਧੀਆ ਨੇ, ਦੁੱਧ ਪੈਦਾ ਕਰਨ ਵਾਲੇ ਨੇ, ਕਿਉਂਕਿ ਇਸ ਸੂਏ ਵਿੱਚ ਤਾਂ ਉਹਨਾਂ ਨੇ ਹੀ ਦੁੱਧ ਦੇਣਾ ਹੈ। ਇਸ ਤੋਂ ਬਾਅਦ ਜਿਹੜੀ ਅਸੀਂ ਅਗਲੀ ਨਸਲ ਤਿਆਰ ਕਰ ਰਹੇ ਹਾਂ, ਜਿਹੜੇ ਉਹਨਾਂ ਦੇ ਟੀਕੇ ਲੱਗ ਰਹੇ ਆ, ਉਹ ਸਾਨੂੰ ਸਿਰਫ ਉਹਨਾਂ ਹੀ ਬੁਲਜੇ ਜਾਂ ਦੇ ਲਗਾਉਣੇ ਚਾਹੀਦੇ ਹੈ ਸਾਂ ਜਾਂ ਛੋਟਿਆਂ ਦੇ, ਜਿਨ੍ਹਾਂ ਦੀ ਮਾਂ ਦਾ ਦੁੱਧ ਪਹਿਲਾਂ ਰਿਕਾਰਡ ਕੀਤਾ ਗਿਆ ਹੋਵੇ, ਵੱਧ ਤੋਂ ਵੱਧ ਦੁੱਧ ਹੋਵੇ, ਪ੍ਰੋਇਨੀ ਟੈਸਟਡ ਹੋਣ, ਯੂਨੀਵਰਸਿਟੀ ਜਿਵੇਂ ਸਾਡੀ ਚ ਵਧੀਆ ਜਰਮ ਪਲਾਜ਼ਮ ਮੁਹੱਈਆ ਕਰਦੀ ਹੈ, ਸਾਨੂੰ ਜਿਹਦਾ ਪੋਟੈਂਸ਼ੀਅਲ ਸਾਨੂੰ ਪਤਾ ਹੋਵੇ, ਨੋਨ ਹੋਵੇ, ਤਾਂ ਸਾਨੂੰ ਉਹਨਾਂ ਦੇ ਟੀਕੇ ਲਗਾ ਕੇ ਹੀ ਬੱਚੇ ਤਿਆਰ ਕਰਨੇ ਚਾਹੀਦੇ ਹਨ, ਕਿਉਂਕਿ ਇੱਕ ਵਾਰ ਟੀਕਾ ਲੱਗ ਗਿਆ ਜਿਹੜਾ ਉਸੇ ਹੀ ਉਹਦਾ ਜਿਹੜਾ ਹੈਗਾ ਜਿਹੜਾ ਦੁੱਧ ਪੈਦਾ ਕਰਨ ਦੀ ਸ਼ਮਤਾ ਜਿਹੜੀ ਹੈ, ਸਮਰੱਥਾ ਹੈ ਜਾਨਵਰ ਦੀ, ਉਹ ਉਸੇ ਟਾਈਮ ਤੇ ਹੀ ਨਿਰਧਾਰਿਤ ਹੋ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਨਹੀਂ ਬਦਲ ਸਕਦੇ। ਇਸ ਕਰਕੇ ਸਾਨੂੰ ਇਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਜੋ ਟੀਕਾ ਲੱਗਦਾ, ਜੋ ਸੀਮਨ ਜਿਹੜਾ ਵੀ ਯੂਜ਼ ਹੋ ਰਿਹਾ ਫਾਰਮ ਤੇ, ਉਹ ਬਹੁਤ ਵਧੀਆ ਕੁਆਲਿਟੀ, ਉੱਤਮ ਕੁਆਲਿਟੀ ਦਾ ਹੋਣਾ ਚਾਹੀਦਾ, ਉਸ ਤੋਂ ਬਾਅਦ ਅਸੀਂ ਉਸਦਾ ਨਹੀਂ ਬਦਲ ਸਕਦੇ ਪੋਟੈਂਸ਼ੀਅਲ ਦੁੱਧ ਦੇਣ ਦਾ। ਇਹ ਤੋਂ ਇਲਾਵਾ ਜਿਹੜਾ ਹੈ ਟੀਕਾਕਰਨ ਤਾਂ ਆਪਾਂ ਕਰਾਉਂਦੇ ਹਾਂ, ਚਲੋ ਟੀਕਾ ਲਵਾ ਲਿਆ ਹੈ, ਇਹ ਤੋਂ ਬਾਅਦ ਦੇ ਵਿੱਚ ਫਿਰ ਕਿਹੜੀਆਂ ਚੀਜ਼ਾਂ ਖਾਸ ਧਿਆਨ ਰੱਖਣੀਆਂ ਨੇ? ਇਸ ਤੋਂ ਬਾਅਦ ਜੀ ਉਹਦੇ ਜਿਹੜੇ ਫੀਡਿੰਗ ਦਾ ਰੱਖਣਾ ਚਾਹੀਦਾ ਪ੍ਰੋਪਰ, ਜਿੰਨੀ ਉਹਦੀ ਰਿਕਮੈਂਡਡ ਹੈ, ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਵੀ ਕਿਹੜੀ ਸਟੇਜ ਤੇ ਕਿੰਨਾ ਖਾਣਾ ਦੇਣਾ ਹੈ, ਉਹ ਸਾਨੂੰ ਦੇਣਾ ਪਵੇਗਾ ਜੀ। ਅੱਛਾ ਡਾਕਟਰ ਸਿਮਰਜੀਤ ਜੀ, ਹੁਣ ਰੱਖ ਰਖਾਵ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਿਉਂਕਿ ਡੇਅਰੀ ਕਿੱਤੇ ਦੇ ਵਿੱਚ ਤਾਂ ਆਪਾਂ ਕਹਿੰਦੇ ਬਰੀਡ, ਹੀਟ ਤੇ ਫੀਡ, ਤਿੰਨ ਚੀਜ਼ਾਂ ਬੜੀਆਂ ਅਹਿਮ ਨੇ, ਤੇ ਰੱਖ ਰਖਾਵ ਜਿਹੜਾ ਹੈ, ਕਿਉਂਕਿ ਵਲੈਤੀ ਗਾਵਾਂ ਜਿਹੜੀਆਂ ਹੈ ਉਹਨਾਂ ਦਾ ਰੱਖ ਰਖਾਵ ਥੋੜਾ ਜਿਹਾ ਅਲੱਗ ਤਰ੍ਹਾਂ ਦਾ, ਮੱਝਾਂ ਦਾ ਅਲੱਗ ਤਰ੍ਹਾਂ ਦਾ, ਦੇਸੀ ਦਾ ਅਲੱਗ ਤਰ੍ਹਾਂ ਦਾ ਹੈ, ਰੱਖ ਰਖਾਵ ਦੇ ਜਿਹੜਾ ਪ੍ਰਬੰਧਕੀ ਢਾਂਚਾ ਹੈ ਉਹ, ਕਿਉਂਕਿ ਅੱਜ ਤਕਨਾਲੋਜੀ ਦਾ ਯੁੱਗ ਹੈ, ਗਿਆਨ ਵਿਗਿਆਨ ਸਾਰੇ ਇਕੱਠੇ ਹੋ ਕੇ ਚੱਲਦੇ, ਹੁਣ ਪਹਿਲਾਂ ਵਾਲਾ ਕੰਮ ਤਾਂ ਹੈ ਨੀ ਵੀ ਟਾਲੀ ਨਾਲ ਉਹ ਡੰਡਾ ਵੱਢਿਆ, ਕੇਲਾ ਗੱਡਦਾ ਤੇ ਮੱਝ ਜਾਂ ਗਾਂ ਬਣਦੀ ਹੈ, ਤੇ ਉਹ ਹਿਸਾਬ ਨੀ ਹੈਗਾ, ਹੁਣ ਤੇ ਪੂਰਾ ਵਿਗਿਆਨਿਕ ਆਧਾਰ ਹੈ ਜੇ ਆਪਾਂ ਦੁੱਧ ਲੈਣਾ ਹੈ। ਰੱਖ ਰਖਾਵ ਦੇ ਵਿੱਚ ਕਿਹੜੀਆਂ ਮੋਟੀਆਂ ਚੀਜ਼ਾਂ ਹੈ ਜਿਹੜੇ ਇੱਕ ਚੰਗੇ ਪਸ਼ੂ ਦੀ ਲੋੜ ਹੈ ਜੀ? ਇਸ ਦੇ ਵਿੱਚ ਸਾਨੂੰ ਪਾਣੀ ਜਿਹੜਾ ਹੈ 24 ਘੰਟਿਆਂ ਲਈ ਉਹਦੇ ਲਈ ਉਪਲਬਧ ਹੋਣਾ ਚਾਹੀਦਾ, ਯਾਨੀ ਕਿ ਅਸੀਂ ਸਵੇਰੇ ਪਲਾਤਾ ਖੋਲ ਕੇ, ਜਿਵੇਂ ਤੁਸੀਂ ਕਿੱਲੇ ਦੀ ਗੱਲ ਕੀਤੀ ਹੈ, ਕਿਉਂਕਿ ਅਸੀਂ ਖੁੱਲੇ ਰੱਖਦੇ ਹਾਂ ਜਾਨਵਰ ਨੂੰ ਇੱਕ ਸ਼ੈੱਡ ਦੇ ਵਿੱਚ, ਸਾਰੇ ਇੱਕੋ ਜੀ ਨੇ, ਇੱਕੋ ਜੀ ਜਿਹੜੀ ਹੈਗੀ ਹੈ ਰੱਖ ਰਖਾਵ ਦੇ ਵਿੱਚ ਆਉਂਦਾ ਕਿ ਅਸੀਂ ਇੱਕੋ ਕੈਟਾਗਰੀ ਦੇ ਇੱਕੋ ਉਮਰ ਵਾਲੇ ਜਾਨਵਰਾਂ ਨੂੰ ਇਕੱਠੇ ਰੱਖਦੇ ਹਾਂ ਜੀ, ਤੇ ਜੇ ਛੋਟੇ ਜਾਨਵਰਾਂ ਨੂੰ ਅਲੱਗ ਰੱਖਾਂਗੇ, ਦੁੱਧ ਦੇਣ ਵਾਲੇ ਨੂੰ ਅਲੱਗ ਰੱਖਾਂਗੇ, ਜਿਹੜੇ ਸਾਡੇ ਕੋਲ ਪ੍ਰੈਗਨੈਂਟ ਜਾਨਵਰ ਹੈ ਉਹਨਾਂ ਨੂੰ ਅਸੀਂ ਅਲੱਗ ਰੱਖਦੇ ਹਾਂ ਜੀ, ਤੇ ਉਹਨਾਂ ਦੇ ਲਈ ਫੀਡ ਦਾ ਵੀ ਸਾਈਲੇਜ ਪੈ ਰਿਹਾ, ਹਰਾ ਚਾਰਾ ਜਿਹੜਾ ਹੈ ਉਹਦੇ ਜਿੰਨਾ ਉਹਦੀ ਰਿਕੁਆਇਰਮੈਂਟ ਹੈ, ਘੱਟੋ ਘੱਟ 40-45 ਕਿਲੋ ਦਾ ਹਰਾ ਚਾਰਾ ਉਹਨੂੰ ਪੈਣਾ ਚਾਹੀਦਾ ਜੀ। ਇਹ ਤੋਂ ਇਲਾਵਾ ਤੇ ਜੇ ਸ਼ੈੱਡਾਂ ਦੀ ਅਗਰ ਗੱਲ ਕਰੀਏ, ਉਹਦੇ ਵਿੱਚ ਵੈਂਟੀਲੇਸ਼ਨ ਹੋਣੀ ਚਾਹੀਦੀ ਹੈ ਪ੍ਰੋਪਰ, ਅਗਰ ਦੋਗਲੀਆਂ ਗਾਵਾਂ ਨੇ ਤਾਂ ਪੱਖਿਆਂ ਦਾ ਪ੍ਰਬੰਧ ਹੋਣਾ ਚਾਹੀਦਾ, ਕੂਲਰ ਦਾ ਪ੍ਰਬੰਧ ਹੋਣਾ ਚਾਹੀਦਾ, ਮੱਝਾਂ ਨੇ ਤਾਂ ਵੀ ਸਾਡੇ ਕੋਲੇ ਉਹਨੂੰ ਪ੍ਰੋਪਰ ਹਵਾਦਾਰ ਹੋਣੇ ਚਾਹੀਦੇ ਜੀ। ਹਾਂ ਬਿਲਕੁਲ ਜੀ, ਦੇਖੋ ਜਿੰਨਾ ਅਸੀਂ ਸੁਖਾਵਾਂ ਵਾਤਾਵਰਨ ਪੈਦਾ ਕਰਾਂਗੇ, ਉਸ ਲਿਹਾਜ਼ ਨਾਲ ਗੱਲ ਸਿਰਫ ਇਹੀ ਆ ਜਾਂਦੀ ਹੈ ਕਿ ਪਸ਼ੂ ਦੇ ਉੱਤੇ ਜਿੰਨਾ ਮਾਨਸਿਕ ਦਬਾਅ ਅਸੀਂ ਘਟਾ ਦਿਆਂਗੇ ਜੀ, ਉਹਨਾਂ ਸਰੀਰਕ ਦਬਾਅ ਵੀ ਉੱਤੇ ਘਟ ਜਾਊਗਾ ਤੇ ਦੁੱਧ ਦੀ ਪੈਦਾਵਾਰ ਉਸੇ ਲਿਹਾਜ਼ ਨਾਲ ਵੱਧ ਜਾਣੀ ਹੈ। ਜੇ ਅਸੀਂ ਮਾਨਸਿਕ ਤੌਰ ਤੇ ਦਬਾਅ ਰੱਖਾਂਗੇ
ਤੇ ਫਿਰ ਜਿਹੜਾ ਹੈ ਗੱਲ ਨਹੀਂ ਬਣਨੀ। ਅੱਛਾ ਜਿੱਦਾਂ ਆਪਾਂ ਕਹਿੰਦੇ ਇੱਕ ਚੰਗੇ ਪਸ਼ੂ ਦੀ ਚੋਣ ਕਰਨੀ ਹੈ ਜਦੋਂ ਆਪਾਂ ਨੇ ਉਦੋਂ ਕੀ ਖਾਸ ਜਿਹੜੀ ਧਿਆਨ ਚ ਗੱਲ ਰੱਖਣੀ? ਉਸ ਟਾਈਮ ਤੇ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਜੀ, ਜਾਨਵਰ ਜਿਹੜਾ ਹੈ ਬਿਲਕੁਲ ਦੇਖਣਾ ਪਏਗਾ, ਤੰਦਰੁਸਤ ਜਾਨਵਰ ਹੋਣਾ ਚਾਹੀਦਾ ਹੈ। ਉਹਨੂੰ ਚਲਾ ਕੇ ਦੇਖਾਂਗੇ, ਉਹਦੀ ਕੋਈ ਪੈਰ ਅੱਗੇ ਲੱਤਾਂ ਨਾਲ ਤਾਂ ਨਹੀਂ ਲੱਗ ਰਹੀਆਂ, ਨਕਲਿੰਗ ਤਾਂ ਨਹੀਂ ਹੋ ਰਹੀ ਹੈ, ਉਹਦੀ ਚਮੜੀ ਚਮਕਦਾਰ ਹੋਵੇ, ਅੱਖਾਂ ਚਮਕਦਾਰ ਹੋਣ, ਮਜ਼ਲ ਦੇਖਦੇ ਆ ਪ੍ਰੋਪਰਲੀ, ਉਹ ਸਾਹ ਲੈ ਰਿਹਾ। ਫਿਰ ਉਹਦੀ ਪਸਲੀਆਂ ਨੇ ਜਿਹੜੀਆਂ ਚੰਗੀ ਤਰ੍ਹਾਂ ਫੈਲੀਆਂ ਹੋਣੀਆਂ ਚਾਹੀਦੀਆਂ, ਤਾਂ ਕਿ ਜਿਹੜੀ ਬਲੱਡ ਸਰਕੂਲੇਸ਼ਨ ਹੈ ਸਰੀਰ ਨੂੰ ਪੂਰੀ ਤਰ੍ਹਾਂ ਹੋ ਸਕੇ, ਤਾਂ ਕਿ ਦੁੱਧ ਦੀ ਪੈਦਾਵਾਰ ਵੱਧ ਤੋਂ ਵੱਧ ਲਈ ਜਾ ਸਕੇ, ਉਹਦਾ ਜਿਹੜਾ ਹਵਾਨਾ ਹੈ ਚੰਗੀ ਤਰ੍ਹਾਂ ਡਿਵੈਲਪਡ ਹੋਵੇ, ਟੀਟਸ ਜਿਹੜੇ ਹੈਗੇ ਥਣ ਨੇ ਉਹਦੇ ਚੰਗੀ ਤਰ੍ਹਾਂ ਸਿਲੈਂਡਰੀਕਲ ਹੋਣ, ਇੱਕੋ ਜਿਹੇ ਹੋਣ, ਥੱਲੇ ਨੂੰ ਜ਼ਮੀਨ ਵੱਲ ਨੂੰ ਹੋਣੇ ਚਾਹੀਦੇ। ਅਗਰ ਕੋਈ ਐਕਸਟਰਾ ਆ ਜਾਂਦਾ ਬੱਚੇ ਦੇ ਵਿੱਚ, ਪੰਜਵਾਂ ਟੀਟ ਸੁਪਰ ਨਿਊਮਰੇਰੀ ਟੀਟ ਕਹਿੰਦੇ, ਉਹਨੂੰ ਅਰਲੀ ਸਟੇਜ ਤੇ ਕਟਵਾਇਆ ਜਾ ਸਕਦਾ ਹੈ। ਤੇ ਫਿਰ ਇਹਦੇ ਵਿੱਚ ਆ ਜਾਂਦੀ ਹੈ ਸਾਡੀ ਰੱਖ ਰਖਾਵ ਦੇ ਵਿੱਚ, ਅਗਰ ਗੱਲ ਕਰੀਏ ਵੈਕਸੀਨੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ, ਜਿੱਦਾਂ ਦੀ ਰਿਕਮੈਂਡੇਸ਼ਨ ਹੈ ਜੀ, ਚਿੱਚੜਾਂ ਦੀ ਸਪਰੇ ਹੋਣੀ ਚਾਹੀਦੀ ਹੈ, ਸ਼ੈੱਡਾਂ ਦੇ ਵਿੱਚ ਸਪਰੇ ਹੋਣੀ ਚਾਹੀਦੀ ਹੈ, ਇਹ ਸਾਰੀਆਂ ਗੱਲਾਂ ਨੂੰ ਸਾਨੂੰ ਧਿਆਨ। ਇੱਕ ਖਾਸ ਚੀਜ਼ ਹੋਰ ਹੈ ਦੇਖੋ, ਜਿਹੜਾ ਇੱਕ ਤਾਂ ਆਪਾਂ ਇਹ ਗੱਲ ਕੀਤੀ ਹੈ ਕਿ ਘਰੇ ਜਦੋਂ ਆਪਾਂ ਪਸ਼ੂ ਤਿਆਰ ਕਰਦੇ ਹਾਂ, ਦੂਜਾ ਇਸ ਸਵਾਲ ਦੇ ਨਾਲ ਜੁੜਿਆ ਸਵਾਲ ਇਹ ਹੈ ਕਿ ਜਦੋਂ ਆਪਾਂ ਚੰਗਾ ਪਸ਼ੂ ਜਿਹੜਾ ਹੈ ਘਰੇ, ਹਰ ਜ਼ਿੰਮੇਦਾਰ ਦੀ ਤਾਂ ਇਹ ਨਹੀਂ ਹੁੰਦਾ, ਕਈ ਵਾਰੀ ਅਸੀਂ ਮੰਡੀਆਂ ਦੇ ਵਿੱਚੋਂ ਜਾ ਕੇ ਬਾਹਰੋਂ ਵੀ ਲੈ ਕੇ ਆਉਂਦੇ ਹਾਂ, ਉਦੋਂ ਕੀ ਖਾਸ ਤਵੱਜੋ ਦੇਣੀ ਹੈ? ਕਿਉਂਕਿ ਉਹ ਪਸ਼ੂ ਦਾ ਸਾਨੂੰ ਕੁਛ ਨੀ ਪਤਾ ਹੁੰਦਾ, ਰਿਕਾਰਡ ਕੁਛ ਨੀ ਪਤਾ ਹੈ ਕਿ ਪਸ਼ੂ ਕਿਹੜਾ ਹੈ, ਕੀ ਦੁੱਧ ਬਾਅਦ ਹੈ, ਉਦੋਂ ਕੀ ਮਤਲਬ ਸਾਡੀ ਜਿਹੜੀ ਬਰੀਕੀ ਦੀ ਨਜ਼ਰ ਹੋਣੀ ਚਾਹੀਦੀ ਹੈ ਕਿ ਜਿਹੜਾ ਅਸੀਂ ਉਹਨੂੰ ਲਿਆਈਏ ਤੇ ਲਿਆ ਕੇ ਰੱਖਣਾ ਨੂੰ ਆਪਾਂ ਕਹਿੰਦਾ ਜੀ। ਇਸ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਅਗਰ ਤਾਂ ਅਸੀਂ ਹੀਫਰਸ ਲੈ ਰਹੇ ਹਾਂ, ਛੋਟੀਆਂ ਲੈ ਰਹੇ ਹਾਂ, ਛੋਟੀਆਂ ਦੇ ਵਿੱਚ ਆਪਾਂ ਨੂੰ ਦੰਦਾਂ ਤੋਂ ਉਹਨਾਂ ਦੀ ਏਜ ਦਾ ਪਤਾ ਚੱਲ ਜਾਂਦਾ ਜੀ, ਠੀਕ ਹੈ। ਜੇ ਉਹ ਗੱਭਣ ਹੈ, ਥੋੜੀ ਵੱਡੀ ਹੋ ਗਈ ਹੈ, ਤਾਂ ਅਸੀਂ ਉਹਦਾ ਗੱਭਣ ਚੈੱਕ ਕਰਾਈਏ ਕਿ ਉਹ ਪ੍ਰੈਗਨੈਂਟ ਹੈ ਜਾਂ ਨਹੀਂ ਹੈ। ਜੇ ਉਹਨੂੰ ਪ੍ਰੈਗਨੈਂਟ ਹੈ ਤਾਂ ਕਿਹੜੇ ਬੁੱਲ ਤੋਂ ਤਿਆਰ ਕੀਤੀ ਗਈ ਹੈ, ਇਹਦਾ ਟੀਕਾ ਲੱਗਿਆ ਜੀ, ਇਹਦੇ ਨਾਲ ਉਹਦੀ ਕੀਮਤ ਵੱਧ ਜਾਂਦੀ ਹੈ ਤੇ ਸਾਨੂੰ ਵੀ ਸੌਖਾ ਹੋ ਜਾਂਦਾ। ਜੇ ਵੇਚਣੀ ਵੀ ਹੈ ਅਸੀਂ ਅੱਗੇ, ਤੇ ਸਾਨੂੰ ਪਤਾ ਹੋਵੇ ਵੀ ਕਿਹੜੀ ਬੁੱਲ ਦਾ ਕਿਹੜੇ ਦਾ ਟੀਕਾ ਲੱਗਿਆ ਹੋਇਆ ਹੈ, ਤੇ ਕਿਹੜੀ ਉਹਦੇ ਮਾਂ ਦਾ ਕਿੰਨਾ ਦੁੱਧ ਦਿੱਤਾ, ਤੇ ਜਿਹੜੀ ਤੋਂ ਉਹਦੇ ਮਤਲਬ ਜਿਹਦੇ ਪੈਦਾ ਹੋਈ ਹੈ ਉਹਦੇ ਸਾਇਰ ਸੀ ਜਿਹੜਾ ਬੁੱਲ ਸੀ ਉਹਦਾ ਕੀ ਰਿਕਾਰਡ ਹੈ, ਉਹਦੀ ਅੱਗੇ ਮਾਂ ਦਾ ਕੀ ਰਿਕਾਰਡ ਹੈ। ਫਿਰ ਅਗਰ ਅਸੀਂ ਗੱਭਣ ਜਾਨਵਰ ਲੈ ਰਹੇ ਹਾਂ ਤਾਂ ਉਹਨੂੰ ਅਸੀਂ ਚੈੱਕ ਕਰਾਵਾਂਗੇ, ਮੱਝ ਵੀ ਲੈ ਰਹੇ ਹਾਂ ਤਾਂ ਘੱਟੋ ਘੱਟ ਸਾਨੂੰ ਉਹ ਮਤਲਬ ਦੂਜੇ ਸੂਏ ਤੋਂ ਜ਼ਿਆਦਾ ਨਾ ਹੋਵੇ, ਦੂਜੇ ਸੂਏ ਵਾਲੀ ਲਈਏ ਤਾਂ ਚੰਗੀ ਗੱਲ ਹੈ, ਉਹਦੇ ਸਾਨੂੰ ਪਤਾ ਲੱਗ ਜਾਂਦਾ ਕਿ ਉਹਦਾ ਦੁੱਧ ਦੇਣ ਦੀ ਸਮਰੱਥਾ ਕਿੰਨੀ ਕੁ ਹੈਗੀ ਹੈ। ਫਿਰ ਅਸੀਂ ਦੇਖੀਏ ਕਿ ਜੀ ਉਹ ਦੂਜੇ ਇੱਕ ਸੂਏ ਦੀ ਹੋਵੇ, ਫਿਰ ਉਹਦੀ ਕੱਟੀ ਜਿਹੜੀ ਹੈ ਪਿੱਛੇ ਕੱਟੀ ਹੋਵੇ, ਚੰਗੀ ਗੱਲ ਹੈ ਜੀ। ਫਿਰ ਉਹ ਦੁੱਧ ਕਿੰਨਾ ਕੁ, ਦੋ ਟਾਈਮ ਘੱਟੋ ਘੱਟ ਉਹਦੀ ਚੁਆਈ ਕਰਕੇ ਲਈਏ। ਫਿਰ ਕਈ ਵਾਰੀ ਜਾਨਵਰ ਦੇਖਣ ਨੂੰ ਤਾਂ ਤੰਦਰੁਸਤ ਲੱਗਦਾ, ਉਹਦੇ ਵਿੱਚ ਕੁਛ ਬਿਮਾਰੀਆਂ ਹੁੰਦੀਆਂ ਨੇ ਜੀ, ਜਿਵੇਂ ਬਰੂਸੀਲੋਸਿਸ ਹੋ ਗਈ, ਟੀਬੀ ਹੋ ਗਈ, ਇਹਨਾਂ ਦਾ ਟੈਸਟ ਹੋਣਾ ਬਹੁਤ ਜ਼ਰੂਰੀ ਹੈ ਜੀ। ਨਹੀਂ ਤਾਂ ਸਾਡੇ ਆਪਣੇ ਹਰਡ ਦੇ ਵਿੱਚ ਆ ਕੇ, ਵੱਗ ਦੇ ਵਿੱਚ ਆ ਕੇ ਬਾਕੀ ਜਾਨਵਰਾਂ ਨੂੰ ਵੀ ਬਿਮਾਰੀ ਲੱਗ ਸਕਦੀ ਹੈ, ਤੇ ਸਾਰੇ ਜਾਨਵਰ ਬਿਮਾਰ ਹੋ ਸਕਦੇ ਆ, ਜਿਹੜਾ ਕਿ ਇੱਕ ਬਹੁਤ ਵੱਡਾ ਘੱਟ ਆ ਜਿਹੜਾ ਕਿਸੇ ਵੀ ਵੱਗ ਦੇ ਵਿੱਚ ਬਰੂਸੀਲੋਸ ਦੇ ਨਾਲ ਜਾਂ ਟੀਬੀ ਦੇ ਨਾਲ ਪੈਂਦਾ। ਇਹ ਬਿਮਾਰੀਆਂ ਜਿਹੜੀਆਂ ਪਸ਼ੂਆਂ ਤੋਂ ਬੰਦਿਆਂ ਨੂੰ ਹੋਣ ਦਾ ਵੀ ਖਤਰਾ ਹੈ, ਅਹਤਿਆਤ ਰੱਖਣਾ ਚਾਹੀਦਾ। ਬਿਲਕੁਲ ਸਹੀ ਗੱਲ ਹੈ ਕਿ ਜੇ ਬਾਹਰੋਂ ਪਸ਼ੂ ਲੈਣਾ ਹੈ ਉਹ ਪਰ ਠੋਕ ਵਜਾ ਕੇ ਦਿੰਦਾ, ਆਪਾਂ ਕਹਿੰਦੇ ਆ ਵੀ ਭਾਈ ਬਾਅਦ ਦੇ ਵਿੱਚ ਲਾਂਭੇ ਵਾਲੀ ਗੱਲ ਹੈ, ਉਸ ਤੋਂ ਬਾਅਦ ਸਾਨੂੰ ਲਿਆ ਕੇ ਜੀ ਵੱਖਰਾ ਰੱਖਣਾ ਚਾਹੀਦਾ। ਬਿਲਕੁਲ ਜੀ, ਐਟਲੀਸਟ ਸਾਨੂੰ ਇੱਕ ਮਹੀਨੇ ਵਾਸਤੇ ਅਲੱਗ ਰੱਖੀਏ, ਉਹਨੂੰ ਚੈੱਕ ਕਰੀਏ ਕਿ ਕੋਈ ਬਿਮਾਰੀ ਤਾਂ ਨਹੀਂ ਆਈ ਹੈ, ਉਹਦੀ ਫਿਰ ਵੈਕਸੀਨੇਸ਼ਨ ਕਰਾਈਏ ਜੋ ਵੀ ਡਾਕਟਰ ਦੀ ਸਲਾਹ ਨਾਲ FMD ਵਗੈਰਾ ਦੀ, ਤੇ ਜਦੋਂ ਸਾਨੂੰ ਪਤਾ ਲੱਗ ਜੇ ਕਿ ਬਿਲਕੁਲ ਠੀਕ ਤੰਦਰੁਸਤ ਜਾਨਵਰ ਹੈ ਤਾਂ ਹੀ ਅਸੀਂ ਆਪਣੇ ਬੱਗ ਦੇ ਵਿੱਚ ਉਹਨੂੰ ਰਲਾਈਏ। ਸੋ ਡਾਕਟਰ ਸਿਮਰਜੀਤ ਕੌਰ ਜੀ, ਤੁਸੀਂ ਇੱਕ ਚੰਗੇ ਪਸ਼ੂ ਦੀ ਚੋਣ ਮੁੱਢੋਂ ਲੈ ਕੇ ਜਿਹੜਾ ਹੈ ਕਿੱਦਾਂ ਕਿੱਦਾਂ ਆਪਾਂ ਕਿਹੜੀ ਕਿਹੜੀ ਤਵੱਜੋ ਆਪ ਜਿਹੜੀਆਂ ਦੇਣੀਆਂ ਹੈ ਧਿਆਨ ਰੱਖਣੇ ਹੈ ਤਾਂ ਕਿ ਕਿਸੇ ਵੀ ਥਾਂ ਦੇ ਉੱਤੇ ਸਾਡੇ ਨੁਕਸਾਨ ਨੂੰ ਘੱਟ ਕੀਤਾ ਜਾ ਸਕੇ, ਸਾਡਾ ਕੋਈ ਨੁਕਸਾਨ, ਕਿਉਂਕਿ ਉਹ ਫਾਇਦੇ ਲਈ ਕੰਮ ਕਰ ਰਹੇ ਨੁਕਸਾਨ ਲਈ ਨਹੀਂ, ਤੇ ਸਾਰੀਆਂ ਗੱਲਾਂ ਬਾਤਾਂ ਜੇ ਆਪਾਂ ਧਿਆਨ ਚ ਰੱਖਾਂਗੇ ਤੇ ਮੇਰਾ ਖਿਆਲ ਹੈ ਕਿਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੰਸ਼ਾ ਜਾਂ ਗੁੰਜਾਇਸ਼ ਨਹੀਂ ਹੈ ਵੀ ਸਾਡਾ ਨੁਕਸਾਨ ਹੋਊਗਾ, ਤੇ ਤੁਸੀਂ ਸਾਰੀ ਜਾਣਕਾਰੀ ਸਾਡੇ ਕਿਸਾਨ ਵੀਰ ਲਾਹਾ ਲੈਣਗੇ। ਬਹੁਤ ਬਹੁਤ ਸ਼ੁਕਰੀਆ ਜੀ, ਥੈਂਕ ਯੂ ਜੀ। ਔਰ ਮੈਂ ਕਿਹਾ ਚਾਚਾ ਖੇਤੀਬਾੜੀ ਮਹਿਕਮਾ ਪੰਜਾਬ ਵਾਲਿਆਂ ਦੀ ਵੀ ਸੁਣ ਲਿਆ ਕਰ, ਕੀ ਕਹਿੰਦੇ ਆ? ਉਹ ਕੀ ਕਹਿੰਦੇ ਆ? ਇਹੀ ਵੀ ਬੇਲੋੜੀਆਂ ਖਾਦਾਂ ਤੇ ਬੇਲੋੜੀਆਂ ਕੀੜੇ ਮਾਰ ਜ਼ਹਿਰਾਂ ਨਾ ਪਾਈਏ, ਨਾ ਖਾਦਾਂ ਤੇ ਜ਼ਹਿਰਾਂ ਨਾ ਪਾਈਏ, ਨਾ ਹੋਰ ਕੀੜਿਆਂ ਲਈ ਸ਼ਿਕਾਂਜੀ ਵੀ ਮੰਗਾਈਏ। ਓ ਚਾਚਾ, ਉਹ ਸੰਤੁਲਿਤ ਵਰਤੋਂ ਕਰਨ ਨੂੰ ਕਹਿੰਦੇ ਆ, ਤੇ ਤੇਰੇ ਵਰਗੇ ਲੋਕ ਜਿਹੜੇ ਨਹੀਂ ਸਮਝਦੇ ਨਾ ਉਹ ਫਿਰ ਕਰਜ਼ਿਆਂ ਚ ਫਸੇ ਰਹਿੰਦੇ ਆ। ਬਈ ਸੰਤੁਲਿਤ ਵਰਤੋਂ ਕਰਨ ਨਾਲ ਮੇਰਾ ਕਰਜ਼ਾ ਲੈ ਜੂਗਾ? ਓ ਚਾਚਾ, ਤੂੰ ਸੰਤੁਲਿਤ ਵਰਤੋਂ ਕਰਕੇ ਬਚਤ ਤਾਂ ਸ਼ੁਰੂ ਕਰ, ਓ ਜੇ ਇਸ ਵਾਰ ਰਹਿ ਜੂਗਾ ਤਾਂ ਅਗਲੇ ਸਾਲ ਲੈ ਜੂਗਾ। ਓ ਬੋਲੇ ਬੋਲੇ।